इस गल का डर भी रहिंदा कि अचानक पंजाब का माहौल खराब ना हो जाए। दरअसल पखंड है जिहड़ा पखंडवाद का विरोध कर रहे हैं, धर्म नूं ना विच लैके आया जाए। ये नकली प्रचारक ने जा सिखां नूं गुमराह कर रहे ने, उन्होंने सिखां नूं समझाउण दी कोशिश कीती सी। जरूरी नहीं भी जिहड़ा बंदा अमृत छक रहा भी उही सिख आ। गल ये भी जे कुछ करना तो किसी नूं तां मूहरे आना चाहिए, पर जे बंदा कोई मूहरे आता उहदी सपोर्ट जरूर सानू करनी चाहिए आ। यूथ नूं अमृत छका रहे, कोई माड़ा काम नहीं कर रहे। कई लोग कहते हैं कि भाई अमृतपाल सिंह ने स्टेज के उपर खड़े होकर तत्तियां गल्लां करते हैं, बयान जिहड़े दिंदे ने वो अक्सर ही उन्होंने गर्म होंदे ने तत्ते होंदे। गुरु दे लाड़ लगन वास्ते जे कह रहे आ ते की माड़ा कह रहे। कई लोग सही भी होंदे, कई लोग गलत भी होंदे। हरेक चीज़ आपां वी कहने भी एक बंदा संपूर्ण नहीं होंदा, कई गलतियां होंदियां, कई खामियां होंदियां ने, आपां कह दिंदे आ। एक नौजवान दुबई दे विच्चों पंजाब दे विच्च आउंदा ते पंजाब दी गल कर लईए तां पंजाब दे विच्च जिहड़ी जथेबंदी बनी हुंदी है वारिस पंजाब दे, उस नौजवान नूं उस जथेबंदी दा मुखी लगाया जांदा है, उस जथेबंदी दा उत्तराधिकारी लगाया जांदा है। असीं गल कर रहे हां भाई अमृतपाल सिंह बारे, जिन्हां वल्लों अक्सर जिहड़ी बयानबाजी स्टेज दे उपर कीती जांदी है ते अक्सर जिहड़े चर्चा दा विशा अजकल बने होए ने। सत श्री अकाल, द सिटी हैडलाइनस देख रहे हो तुसीं, मैं तुहाडा दोस्त गगन समा। दोस्तो अज नौजवानों के नाल असी गलबात करनी है भाई अमृतपाल सिंह बारे। कई नौजवान ने जिहड़े उन्हां वल्लों दसे मार्ग से चल भी रहे हैं, तो बहुत सारे नौजवानों वल्लों जिहड़ा आनंदपुर साहिब पहुँच के अमृत छकया जाता है, उस तो बाद जिहड़ा श्री दरबार साहिब विखे जिहड़ा अमृत संचार हुंदा ते उत्थे भी बहुत सारे नौजवानों वल्लों जिहड़ा आ के अमृत छकया जाता है। तो पर गल कर लगे भाई अमृतपाल सिंह दे बयानबाजी तो स्टेजां दे उपर जिहड़े अक्सर ही बयान करते रहिंदे ने, अक्सर ही जिहड़ा गल्लां करते रहिंदे ने, पर लोग जिहड़े अजकल दा यूथ है जां अजकल दे जिहड़े नौजवान ने उह किन्ना क उहनां दीआं गल्लां नूं फॉलो करते हैं, किन्ना क उन्हां दीआं गल्लां नूं मनदे ने। अज नौजवानां दे नाल गल्लबात करनी है कि वह भाई अमृतपाल सिंह दी शख्सियत नूं उहनां दे किरदार नूं किस तरह देखते हैं, आओ नौजवानों के नाल तुहाडी गल्लबात कराउंदे आ, तुहानूं दसदे आ कि नौजवानों की भाई अमृतपाल सिंह बारे की सोच है। सो साडे नाल इत्थों दे जिहड़े यूथ आ मौजूद आ, स्टूडेंट मौजूद ने, गल्लबात करदे आ। बाई जी सत श्री अकाल जी। सत श्री अकाल जी। भाई जी अज दा साडा सवाल यह है जिहड़े कि वारिस पंजाब की जथेबंदी है, वो जिहड़े उत्तराधिकारी ने भाई अमृतपाल सिंह, उन्हां दे किरदार नूं, उन्हां दी शख्सियत नूं जिहड़ा अज दा यूथ आ किस तरह देखदा? सानूं बड़ी खुशी हुई कि वारिस पंजाब की जथेबंदी दे जो अमृतपाल सिंह नौजवानों नूं एक नवीं सेध दे रहे हैं कि सिक्खी नाल जुड़ो, सिक्खी प्रति उत्साहित कर रहे हैं। तो जिमें कि आप पिछले कुछ दिनों तो देख रहे हैं कि उन्हां खिलाफ कुछ सिक्खी तो उल्ट विचारधारा वाले लोग भी काफ़ी विरोध कर रहे हैं, पर इन्हां गल्लां की परवाह ना करते हुए बड़ी खुशी है कि पंजाब का नौजवान अमृतपाल सिंह दीआं गल्लां नाल सहमत है, उन्हां दी विचारधारा नाल सहमत है, जो सिक्खी वल प्रेरित हो रहे हैं, अमृत भी छक रहे हैं। आ पिछे आप देखते हैं कई वड्डी गिणती दे विच नौजवानों ने अमृत छके, एक बयान दिता सी भाई अमृतपाल सिंह जी ने कि सिर्फ सिरां बारे गल कीती सीगी, तां जिसका मतलब बहुत गलत कढ़िया गया सीगा। तां असल दे विच उन्होंने सिर मंगण की गल की कि आपदा सीस गुरु नूं दिओ तां जो कि अमृत छको, मतलब इस तरह। पर दूजे पासे इस गल का डर भी रहिंदा कि अचानक पंजाब का माहौल खराब ना हो जाए, जा जिमें आप पहला भी दौर देख चुके हैं, अपने बड़े वडेरे पहला दौर देख चुके हैं, 84 तो लैके 95 तक का जो अंतवाद का दौर सी, बड़े सिखां नूं मारिया गया सी, मतलब बहुत घटनावां होईयां सी। पर हुण पंजाब इस दिशा वल ना जाए, सगो बड़ी खुशी की गल है कि सिक्खी वल सेध सिक्खी बारे सेध दे रहा, उत्साहित कर रहा सिक्खी बारे। तुसीं कितें ना कितें ये गल मानदे हो कि जिदा कि बाणी दीआं तुकां भी हन कि मानस की जात सभे एको पहचान बो, सारे धर्मां नूं, क्योंकि श्री दरबार साहब की असी गल कर लगे उत्थे वी चार दरवाजे रखे गए आ तां कि सारे धर्मां दे लोग आ के उत्थे नतमस्तक हो सकन, ते जिहड़े भाई अमृतपाल सिंह ने
ਉਹ ਧਰਮਾਂ ਦੀਆਂ ਗੱਲਾਂ ਕਰਕੇ ਅਕਸਰ ਹੀ ਜਿਹੜਾ ਸੁਰਖੀਆਂ ਦੇ ਵਿੱਚ ਰਹਿੰਦੇ ਆ ਧਰਮਾਂ ਦੇ ਬਾਰੇ ਉਹਨਾਂ ਦੀ ਜਿਹੜੀ ਵਿਚਾਰਧਾਰਾ ਦਰਅਸਲ ਉਹ ਪਖੰਡ ਹੈ ਜਿਹੜਾ ਪਖੰਡਵਾਦ ਦਾ ਵਿਰੋਧ ਕਰ ਰਹੇ ਆ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿੱਦਾਂ ਧਰਮਾਂ ਦੇ ਬਾਰੇ ਉਹਨਾਂ ਵੱਲੋਂ ਬਿਆਨਬਾਜ਼ੀ ਕੀਤੀ ਜਾਂਦੀ ਹੈ ਦੇਖੋ ਜੀ ਪੰਜਾਬ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਵੱਸਦੇ ਨੇ ਜੋ ਉਹਨਾਂ ਨੇ ਬਿਆਨ ਜਿਵੇਂ ਕਿ ਈਸਾਈ ਧਰਮ ਦੇ ਜੋ ਪਾਸਟਰ ਨੇ ਜੋ ਯਿਸੂ ਮਸੀਹ ਨੂੰ ਮੰਨਦੇ ਨੇ ਤਾਂ ਜੋ ਪਾਸਟਰ ਇੱਕ ਤਰ੍ਹਾਂ ਨਾਲ ਮਤਲਬ ਉਹ ਝਟਕੇ ਦਿੰਦੇ ਨੇ ਕਈ ਵਾਰੀ ਉਹ ਜਦੋਂ ਮੰਤਰ ਪੜ੍ਹਦੇ ਨੇ ਕੁਝ ਇਸ ਤਰ੍ਹਾਂ ਝਟਕਾ ਦਿੰਦੇ ਨੇ ਕਿ ਸਾਡਾ ਮਰੀਜ਼ ਠੀਕ ਹੋ ਗਿਆ ਮਤਲਬ ਇਸ ਤਰ੍ਹਾਂ ਉਹਨਾਂ ਨੇ ਇਹਨਾਂ ਗੱਲਾਂ ਤੋਂ ਗੁਰੇਜ਼ ਆਉਣ ਲਈ ਕਿਹਾ ਸੀ ਕਿ ਪਖੰਡ ਨਾ ਕਰੋ ਤਾਂ ਪੰਜਾਬ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਵੱਸਦੇ ਨੇ ਤਾਂ ਮੈਂ ਇਹੀ ਕਹੂੰਗਾ ਕਿ ਧਰਮ ਨੂੰ ਨਾ ਵਿੱਚ ਲੈ ਕੇ ਆਇਆ ਜਾਵੇ ਅਸਲ ਦੇ ਵਿੱਚ ਆਪਣੇ ਹਿੰਦੂ ਭਾਈਚਾਰੇ ਦੇ ਵੀ ਲੋਕ ਵੱਸਦੇ ਆ ਪੰਜਾਬ ਦੇ ਵਿੱਚ ਸਿੱਖ ਵੀ ਆ ਈਸਾਈ ਵੀ ਆ ਮੁਸਲਿਮ ਵੀ ਆ ਤਾਂ ਪੰਜਾਬ ਗੁਰਾਂ ਦੀ ਧਰਤੀ ਆ ਅਤੇ ਇੱਥੇ ਸਾਰੇ ਧਰਮਾਂ ਦੇ ਲੋਕ ਵੱਸਦੇ ਨੇ ਤਾਂ ਮੈਂ ਇਸ ਬਾਰੇ ਕੋਈ ਜ਼ਿਆਦਾ ਨਹੀਂ ਕਹਿਣਾ ਪਰ ਹਾਂ ਉਹਨਾਂ ਨੇ ਪਖੰਡਵਾਦ ਖਿਲਾਫ ਜ਼ਰੂਰ ਬੋਲਿਆ ਕਿ ਇਸ ਤਰ੍ਹਾਂ ਦੇ ਪਖੰਡ ਬੰਦ ਹੋਣੇ ਚਾਹੀਦੇ ਆ ਇਹ ਨਕਲੀ ਪ੍ਰਚਾਰਕ ਨੇ ਜਾਂ ਸਿੱਖਾਂ ਨੂੰ ਗੁੰਮਰਾਹ ਕਰ ਰਹੇ ਨੇ ਮਤਲਬ ਇਸ ਤਰ੍ਹਾਂ ਉਹਨਾਂ ਨੇ ਸਿੱਖਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਤੋਂ ਬਚੋ ਹਾਂਜੀ ਸਰ ਆਪਣਾ ਅੰਮ੍ਰਿਤਪਾਲ ਸਿੰਘ ਮਹਿਰੋ ਸੀ ਇੱਕ ਤਾਂ ਹੀ ਇੱਕ ਅੰਮ੍ਰਿਤਪਾਲ ਸਿੰਘ ਹੈ ਇਹ ਹੀ ਪਾਵਰ ਨਾ ਇਹ ਵੀ ਬਾਹਰਿਆਂ ਦਾ ਵਧੀਆ ਕਾਰੋਬਾਰ ਸੀਗਾ ਉਹਨਾਂ ਨੂੰ ਛੱਡ ਕੇ ਇਹ ਇੱਥੇ ਪੰਜਾਬ ਆਏ ਨੇ ਅਤੇ ਕੁਛ ਸੋਚ ਕੇ ਆਏ ਨੇ ਕੁਛ ਮਿੱਥ ਕੇ ਆਏ ਨੇ ਅਤੇ ਇਹ ਕੁਛ ਨਾ ਕੁਛ ਪੰਜਾਬ ਲਈ ਕਰਕੇ ਜਾਣਗੇ ਅਤੇ ਇੱਕ ਜਿਹੜੀ ਛਵੀ ਆ ਇਹਨਾਂ ਦੀ ਇੱਕ ਸ਼ਖਸੀਅਤ ਇਹਨੇ ਅਲੱਗ ਦੀ ਸ਼ਖਸੀਅਤ ਦੇਖੀ ਗਈ ਆ ਜਿਵੇਂ ਕਈ ਕਹਿੰਦੇ ਵੀ ਇਹਨਾਂ ਦਾ ਸੰਤ ਜਰਨੈਲ ਸਿੰਘ ਭਿੰਡਰਾਂ ਦਾ ਵੀ ਉਸ ਇਹਨਾਂ ਦੀ ਛਵੀ ਹੈਗੀ ਆ ਅਤੇ ਬਾਈ ਜੀ ਬਹੁਤ ਹੀ ਗੁਰਬਾਣੀ ਵੀ ਪੜ੍ਹਦੇ ਰਹੇ ਨੇ ਵੀ ਹੁਣ ਇਹਨਾਂ ਨੇ ਅੰਮ੍ਰਿਤ ਛਕਿਆ ਪਿੱਛੇ ਜੇ ਅਨੰਦਪੁਰ ਸਾਹਿਬ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਕਈ ਨੌਜਵਾਨ ਵੀ ਅੰਮ੍ਰਿਤ ਛਕ ਰਹੇ ਨੇ ਅਤੇ ਹੁਣ ਪਿੱਛੇ ਜੇ ਅਕਾਲ ਤਖ਼ਤ ਸਾਹਿਬ ਵਿਖੇ ਹੋਇਆ ਸੀਗਾ ਅੰਮ੍ਰਿਤ ਸੰਚਾਰ ਉੱਥੇ ਉਹਨਾਂ ਨੇ ਮਤਲਬ ਉਹਨਾਂ ਦੇ ਵਿਚਾਰਾਂ ਨੂੰ ਮੰਨਦੇ ਹੋਏ ਕਈ ਨੌਜਵਾਨਾਂ ਨੇ 1357 ਜਣਿਆਂ ਨੇ ਅੰਮ੍ਰਿਤ ਛਕਿਆ ਅਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਅਤੇ ਹੋਰ ਵੀ ਅੱਗੇ ਬਹੁਤ ਵਧੀਆ ਕਰਦੇ ਹੋਏ ਉਹਨਾਂ ਦੇ ਇੰਟਰਵਿਊਜ਼ ਹੀ ਅਸੀਂ ਬਹੁਤ ਸੁਣਦੇ ਰਹੇ ਹਾਂ ਬਹੁਤ ਵਧੀਆ ਇੰਟਰਵਿਊਜ਼ ਹੁੰਦੇ ਨੇ ਮਤਲਬ ਕਿ ਪੰਜਾਬ ਦੇ ਹੱਕ ਦੀ ਗੱਲ ਕਰਦੇ ਨੇ ਜੀ ਸੋ ਬਹੁਤ ਸਾਰੇ ਇੱਦਾਂ ਦੇ ਲੋਕ ਨੇ ਪੰਜਾਬ ਦੇ ਲੋਕ ਨੇ ਜਿਹੜੇ ਕਈ ਲੋਕ ਨੇ ਉਹਨਾਂ ਦਾ ਵਿਰੋਧ ਵੀ ਕਰ ਰਹੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜੀ ਗੱਲ ਇਹ ਆ ਵੀ ਚਲੋ ਕਈ ਲੋਕ ਸਹੀ ਵੀ ਹੁੰਦੇ ਕਈ ਲੋਕ ਗਲਤ ਵੀ ਹੁੰਦੇ ਹਰੇਕ ਚੀਜ਼ 'ਚ ਆਪਾਂ ਵੀ ਕਹਿੰਦੇ ਵੀ ਇੱਕ ਬੰਦਾ ਸੰਪੂਰਨ ਹੀ ਹੁੰਦਾ ਕਈ ਗਲਤੀਆਂ ਹੁੰਦੀਆਂ ਕਈ ਖਾਮੀਆਂ ਹੁੰਦੀਆਂ ਨੇ ਆਪਾਂ ਕਹਿ ਦਿੰਦੇ ਹਾਂ ਜੀ ਅਤੇ ਉਹ ਕਈ ਵਾਰ ਇੱਕ ਤਾਂ ਨਜ਼ਰੀਆ ਹੁੰਦਾ ਅਲੱਗ ਦੇਖਣ ਦਾ ਲੋਕਾਂ ਦਾ ਵੀ ਨਜ਼ਰੀਏ 'ਚ ਫਰਕ ਹੁੰਦਾ ਜਾਂ ਜਿਵੇਂ ਵੀ ਲੋਕਾਂ ਦੀ ਸੋਚ ਆ ਆਪਾਂ ਇੱਦਾਂ ਨਹੀਂ ਕਹਿੰਦੇ ਵੀ ਮਾੜੀ ਸੋਚ ਆ ਵੀ ਉਹਨਾਂ ਦੀ ਸੋਚ ਵੀ ਇੱਥੋਂ ਤੱਕ ਸੀਮਤ ਆ ਵੀ ਚਲੋ ਠੀਕ ਆ ਮਾੜੇ ਨੇ ਚੰਗੇ ਨੇ ਸਾਰਾ ਅਲੱਗ ਅਲੱਗ ਨਜ਼ਰੀਆ ਹੁੰਦਾ ਜੀ ਲੋਕਾਂ ਦਾ ਦੇਖੋ ਜੀ ਗੱਲ ਇੱਦਾਂ ਸਾਰਿਆਂ ਦੀ ਆਪਣੀ ਆਪਣੀ ਸੋਚ ਹੁੰਦੀ ਆ ਕਿਉਂਕਿ ਅਲੱਗ ਅਲੱਗ ਧਰਮ ਦੇ ਆਪਣੇ ਜਿਵੇਂ ਅਸੀਂ ਯੂਨੀਵਰਸਿਟੀ ਪੜ੍ਹਦੇ ਹਾਂ ਸਾਡੇ ਵੀ ਦੋਸਤ ਹੈਗੇ ਆ ਹਿੰਦੂ ਮੁਸਲਿਮ ਸਾਰੇ ਆਪਾਂ ਇਕੱਠੇ ਰਹਿੰਦੇ ਹਾਂ ਵੀ ਸੋਚ ਆਪਣੀ ਇੱਦਾਂ ਵੀ ਜਿੱਦਾਂ ਕੋਈ ਮੁੰਡਾ ਅੱਗੇ ਆ ਰਿਹਾ ਨਵਾਂ ਵੀਰ ਆ ਰਹੇ ਨੇ ਸਾਡੇ ਅੰਮ੍ਰਿਤਪਾਲ ਸਿੰਘ ਜੀ ਨੇ ਜਿਹੜੇ ਅਤੇ ਉਹ ਆਪਣੇ ਯੂਥ ਨੂੰ ਜੋੜ ਰਹੇ ਨੇ ਵੀ ਤੁਸੀਂ ਗਲਤ ਕੰਮਾਂ ਵੱਲ ਨਾ ਜਾਓ ਜਿਵੇਂ ਨਸ਼ੇ ਪੱਤੇ ਤੋਂ ਰੋਕ ਰਹੇ ਨੇ ਵੀ ਆਪਾਂ ਅੱਗੇ ਕੁਛ ਕਿੱਦਾਂ ਆਪਾਂ ਜਿਹੜਾ ਪੰਜਾਬ ਆਪਣਾ ਥੱਲੇ ਨੂੰ ਜਾ ਰਿਹਾ ਵੀ ਉਹਨੂੰ ਆਪਾਂ ਕਿੱਦਾਂ ਉੱਪਰ ਲਿਆਈਏ ਦੁਬਾਰਾ ਆਪਾਂ ਕਿਵੇਂ ਲਾਈਨ 'ਤੇ ਲਿਆਈਏ ਬਾਕੀ ਦੇਖੋ ਜਿਵੇਂ ਆਪਾਂ ਗਲਤ ਸਹੀ ਤਾਂ ਹੁਣ ਅਜੇ ਸਾਡੀ ਤਾਂ ਇੰਨੀ ਜ਼ਿਆਦਾ ਉਮਰ ਵੀ ਨਹੀਂ ਹੈਗੀ ਅਸੀਂ ਤਾਂ ਛੋਟੇ ਹਾਂ ਵੀ ਆਪਾਂ ਇੰਨੀ ਜਲਦੀ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਕਿਉਂਕਿ ਅਸੀਂ ਇੰਨਾ ਅਜੇ ਵਿੱਚ ਆਏ ਨਹੀਂ ਸਾਨੂੰ ਪੜ੍ਹਾਈ ਅਸੀਂ ਪੜ੍ਹਦੇ ਹਾਂ ਸਾਨੂੰ ਇੰਨਾ ਅਜੇ ਇੱਦਾਂ ਪਤਾ ਹੈ ਨਹੀਂ ਪਰ ਗੱਲ ਇਹ ਆ ਵੀ ਜੇ ਕੁਛ ਕਰਨਾ ਤਾਂ ਕਿਸੇ ਨੂੰ ਤਾਂ ਮੂਹਰੇ ਆਉਣਾ ਚਾਹੀਦਾ ਪਰ ਜੇ ਬੰਦਾ ਕੋਈ ਮੂਹਰੇ ਆਉਂਦਾ ਉਹਦੀ ਸਪੋਰਟ ਜ਼ਰੂਰ ਸਾਨੂੰ ਕਰਨੀ ਚਾਹੀਦੀ ਆ ਅਤੇ ਮੈਨੂੰ ਜਿੱਥੇ ਤੱਕ ਪਤਾ ਵੀ ਉਹ ਚੰਗੇ ਕੰਮ ਲਈ ਜੋੜ ਰਹੇ ਨੇ ਕਹਿ ਰਹੇ ਨੇ ਵੀ ਚਲੋ ਸਿੱਖਾਂ ਦੇ ਮੁੰਡਿਆਂ ਨੂੰ ਖਾਸ ਕਰਕੇ ਵੀ ਜਿਹੜੇ ਅੰਮ੍ਰਿਤ ਛਕ ਰਹੇ ਨੇ ਅਤੇ ਦੂਸਰਿਆਂ ਨੂੰ ਵੀ ਕਿਸੇ ਨੂੰ ਜਿਵੇਂ ਜ਼ਰੂਰੀ ਨਹੀਂ ਵੀ ਜਿਹੜਾ ਬੰਦਾ ਅੰਮ੍ਰਿਤ ਛਕ ਰਿਹਾ ਵੀ ਉਹੀ ਸਿੱਖ ਆ ਸਿੱਖ ਹੁਣ ਤੁਹਾਨੂੰ ਪਤਾ ਵੀ ਸਿੱਖ ਦਾ ਮਤਲਬ ਸਿੱਖ ਵਰਡ ਦਾ ਮਤਲਬ ਇਹ ਹੈ ਵੀ ਆਪਾਂ ਸਿੱਖਣਾ ਕਿਸੇ ਤੋਂ ਵੀ ਸਾਹਮਣੇ ਵਾਲਾ ਆਪਾਂ ਨੂੰ ਕੀ ਸਿਖਾ ਰਿਹਾ ਜੇ ਤਾਂ ਸਹੀ ਸੇਧ ਦੇ ਰਿਹਾ ਤਾਂ ਆਪਾਂ ਉਹਨਾਂ ਦੇ ਨਾਲ ਹੁੰਦੇ ਹਾਂ ਜੇ ਗਲਤ ਆ ਤਾਂ ਫਿਰ ਆਪਾਂ ਉਹਨਾਂ ਦਾ ਵਿਰੋਧ ਕਰਦੇ ਹਾਂ ਹੁਣ ਜਿੱਥੇ ਤੱਕ ਮੈਨੂੰ ਲੱਗ ਰਿਹਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਉਹ ਹਜੇ ਤੱਕ ਬਿਲਕੁਲ ਜਾਣੀ ਕਿ ਸਹੀ ਨੇ ਅਤੇ ਆਪਾਂ ਉਹਨਾਂ ਨੂੰ ਸਹੀ ਕਹਿ ਰਹੇ ਹਾਂ ਇਸ ਵਾਰ ਅਤੇ ਬਾਕੀ ਕੋਈ ਜ਼ਿਆਦਾ ਸਾਡੇ ਇਗਜ਼ਾਮ ਚੱਲਦੇ ਰਹਿੰਦੇ ਆ ਖਾਸ ਕਰ ਤੁਹਾਨੂੰ ਵੀ ਪਤਾ ਸੀ PAU ਯੂਨੀਵਰਸਿਟੀ 'ਚ ਪੜ੍ਹਦੇ ਹਾਂ ਹਰ ਮਹੀਨੇ ਸਾਡੇ ਇਗਜ਼ਾਮ ਹੁੰਦੇ ਆ
ਅਤੇ ਇਹ ਸਾਨੂੰ ਕੁਛ ਹਜੇ ਸੋਸ਼ਲ ਮੀਡੀਆ ਤੋਂ ਥੋੜ੍ਹਾ ਦੂਰ ਹੀ ਰਹਿੰਦੇ ਹਾਂ ਅਸੀਂ, ਥੋੜ੍ਹਾ ਪੜ੍ਹਾਈ ਵੱਲ ਥੋੜ੍ਹਾ ਜ਼ਿਆਦਾ ਚੱਲ ਰਿਹਾ ਫੋਕਸ। ਹੁਣ ਅਸੀਂ ਵੀ ਸਿੱਖਾਂ ਦੇ ਮੁੰਡੇ ਹਾਂ, ਮੇਰਾ ਵੀ ਅੰਮ੍ਰਿਤ ਛਕਿਆ ਹੋਇਆ ਜੀ, ਅਤੇ ਆਪਾਂ ਵੀ ਰਹਿੰਦੇ ਹਾਂ ਨਾਲ। ਗੱਲ ਇੱਦਾਂ ਵੀ ਜੇ ਬੰਦਾ ਕਿਸੇ ਨੂੰ ਸਹੀ ਸੇਧ ਦੇ ਰਿਹਾ ਤਾਂ ਉਹਦੀ ਸਪੋਰਟ ਕਰੋ। ਠੀਕ ਵੀਰੇ, ਵਧੀਆ ਵਾ ਬਾਈ, ਬਹੁਤ ਵਧੀਆ ਕੰਮ ਕਰਦਾ ਵਾ, ਆਪਣੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਅੰਮ੍ਰਿਤ ਛਕਾਉਂਦਾ, ਵਧੀਆ ਸਿੱਧੀ ਇਹ ਰਾਹ 'ਤੇ ਲੈ ਕੇ ਆਉਂਦਾ ਵਾ, ਮਤਲਬ ਵਧੀਆ ਕੰਮ ਕਰ ਰਿਹਾ। ਸਪੋਰਟ ਕਰਨੀ ਚਾਹੀਦੀ ਹੈ, ਅਸੀਂ ਵੀ ਖੁਦ ਸਪੋਰਟ ਕਰਦੇ ਹਾਂ ਬਾਈ ਦੀ, ਵੀ ਜਿਹੜੇ ਨੌਜਵਾਨ ਆਪਣੇ ਨਸ਼ਿਆਂ ਕੰਨੀ ਜਾਂਦੇ ਆ ਜਾਂ ਗਲਤ ਪਾਸੇ ਹੋਰ ਲੜਾਈਆਂ ਚੜ੍ਹਾਈਆਂ 'ਚ ਉੱਧਰੋਂ ਸਾਈਡ ਦੇ ਕਰਕੇ ਸਿੱਖੀ ਕੰਨੀ ਲੈ ਕੇ ਆਉਂਦਾ, ਬਹੁਤ ਵਧੀਆ ਗੱਲ, ਬਹੁਤ ਵਧੀਆ। ਸੋ ਬਾਈ ਜੀ, ਕਈ ਜਿਹੜੇ ਲੋਕ ਨੇ, ਲੋਕ ਤਾਂ ਇਹ ਵੀ ਗੱਲਾਂ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਸਟੇਜ ਦੇ ਉੱਪਰ ਤੱਤੀਆਂ ਗੱਲਾਂ ਕਰਦੇ ਨੇ, ਕਈ ਲੋਕਾਂ ਨੂੰ ਉਹਨਾਂ ਦੀਆਂ ਗੱਲਾਂ ਜਿਹੜੀਆਂ ਬੁਰੀਆਂ ਵੀ ਲੱਗਦੀਆਂ। ਨਹੀਂ ਨਹੀਂ ਵੀਰੇ, ਕੋਈ ਤੱਤੀ ਚੱਕਰ ਪਤਾ ਕੀ ਹੈ, ਜਦੋਂ ਕੋਈ ਵੀ ਬੰਦਾ, ਪਹਿਲਾਂ ਦੀਪ ਸਿੱਧੂ ਲਾ ਲਾ, ਜਿਹੜਾ ਬੰਦਾ ਆਪਣੀ ਸਿੱਖੀ ਨੂੰ ਮਤਲਬ ਉੱਪਰ ਨੂੰ ਲਿਜਾਂਦਾ, ਲੋਕ ਕਹਿਣ ਲੱਗ ਜਾਂ ਇਹ ਏਜੰਸੀਆਂ ਦਾ ਬੰਦਾ ਵਾ ਜਾਂ ਇਹ ਤੱਤੀਆਂ ਕਰਦਾ ਵਾ, ਠੀਕ ਹੈ, ਗਲਤ ਕਹਿਣ ਲੱਗ ਜਾਂਦੇ ਆ, ਵੀ ਮਤਲਬ ਇਹ ਸਿੱਧੇ ਪਾਸੇ ਨੂੰ ਨਾ ਜਾਣ ਨੌਜਵਾਨ, ਨਸ਼ੇ ਜੀ ਫਿਰੇ ਰਹਿਣ ਜਾਂ ਧਸੇ ਰਹਿਣ, ਕਿਉਂ ਜਿਹੜੇ ਆਪਣੇ ਪੰਜਾਬੀ ਨੇ, ਤੈਨੂੰ ਪਤਾ ਹੀ ਆ ਵੀ ਇਹ ਜਿਹੜੇ ਕੰਮ 'ਚ ਲੱਗਦੇ ਆ ਵੀ ਮੂਹਰੇ ਆ, ਆਪਾਂ ਨੂੰ ਦਬਾਉਣ ਨੂੰ ਫਿਰਦੇ, ਜਾਣੀ ਸਾਰੇ ਪੰਜਾਬ ਨੂੰ ਹੀ ਲਾ ਲਾ, ਵੀ ਤਾਂ ਕਰਕੇ ਕਹਿੰਦੇ ਵੀ ਤੱਤੀਆਂ ਗੱਲਾਂ ਕਰਦਾ ਵਾ, ਵੀ ਇਹਦਾ ਵਿਰੋਧ ਕਰੀਏ ਜਾਂ ਇਹਦਾ ਪ੍ਰਚਾਰ ਬੰਦ ਕਰਾਈਏ, ਇਹ ਚੀਜ਼ਾਂ ਆਉਂਦੀਆਂ ਨੇ, ਵੀ ਜਾਣੀ ਆਪਾਂ ਨੂੰ ਉਹਦੀ ਰੱਜ ਕੇ ਪੂਰੀ ਤਗੜੀ ਸਪੋਰਟ ਕਰਨੀ ਚਾਹੀਦੀ ਆ। ਹਾਂਜੀ, ਸੋ ਕਿਤੇ ਨਾ ਕਿਤੇ ਬਾਈ ਜੀ ਤੁਹਾਨੂੰ ਇਹ ਵੀ ਲੱਗਦਾ ਵੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਕਿ ਦੁਬਈ ਦੇ ਵਿੱਚੋਂ ਪੰਜਾਬ ਦੇ ਵਿੱਚ ਆਏ ਨੇ, ਉਹਨਾਂ ਨੂੰ ਦੇਖ ਕੇ ਜਿਹੜਾ ਅੱਜ ਕੱਲ੍ਹ ਦਾ ਯੂਥ ਆ ਉਹ ਇੱਕ ਸਹੀ ਰਾਹ ਵੱਲ ਤੁਰ ਪਿਆ? ਹਾਂਜੀ ਹਾਂਜੀ ਵੀਰੇ, ਪੂਰਾ ਸਹੀ ਰਾਹ 'ਤੇ ਤੁਰਿਆ ਹੋਇਆ ਵਾ, ਬਹੁਤ ਨੌਜਵਾਨ ਅੰਮ੍ਰਿਤ ਛਕੀ ਜਾਂਦੇ ਨੇ, ਸਿੱਧੇ ਰਾਹ 'ਤੇ ਲੱਗਦੇ ਨੇ, ਵਧੀਆ ਗੱਲ ਆ। ਹਾਂਜੀ, ਸੋ ਇੱਧਰ ਸਾਡੇ ਨਾਲ ਹੋਰ ਬਾਈ ਜੀ ਵੀ ਖੜ੍ਹੇ ਨੇ, ਉਹਨਾਂ ਤੋਂ ਵੀ ਥੋੜ੍ਹਾ ਜਿਹਾ ਅਸੀਂ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਭਾਈ ਅੰਮ੍ਰਿਤਪਾਲ ਦੀ ਸ਼ਖਸੀਅਤ ਨੂੰ, ਉਹਨਾਂ ਦੇ ਕਿਰਦਾਰ ਨੂੰ? ਯਾਨੀ ਕਿ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ ਅੰਮ੍ਰਿਤਪਾਲ ਜੀ, ਵੀ ਜਿੰਨਾ ਜਿਵੇਂ ਕਿ ਵੀ ਜਿਹੜੇ ਨੌਜਵਾਨ ਆਪਣੇ ਸਿੱਖ ਧਰਮ ਨੂੰ ਭੁੱਲੀ ਜਾ ਰਹੇ ਸੀ, ਵੀ ਜਿਵੇਂ ਆ ਗਾਇਕਾਂ ਮਗਰ ਲੱਗ ਕੇ ਹੋਰ ਕਾਹੇ ਪਿੱਛੇ ਕਈ ਤਰ੍ਹਾਂ ਦੇ ਯਾਨੀ ਕਿ ਵੀ ਸਿੱਖ ਧਰਮ ਨੂੰ ਭੁੱਲ ਚੁੱਕੇ ਸੀ, ਚਾਰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਯਾਦ ਹੈਗੇ ਵੱਜਦੇ ਕੱਲ੍ਹ ਦੇ ਜਿਹੜੇ ਜਵਾਕ ਨੇ, ਅਤੇ ਯਾਨੀ ਕਿ ਵੀ ਉਹ ਇਹ ਕੰਮ ਬਹੁਤ ਵਧੀਆ ਕਰ ਰਿਹਾ ਵੀ ਸਿੱਖੀ ਧਰਮ ਨੂੰ ਦੁਬਾਰਾ ਤੋਂ ਯਾਨੀ ਕਿ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਜਾਗਰੂਕ ਕਰਾ ਰਿਹਾ ਹੈਗਾ। ਸੋ ਬਾਈ ਜੀ, ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਹੈ ਜਿਹਦਾ ਉੱਤਰਾਧਿਕਾਰੀ ਗੱਲ ਕਰ ਕੇ ਭਾਈ ਅੰਮ੍ਰਿਤਪਾਲ ਸਿੰਘ ਨੇ, ਤੁਸੀਂ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਉਹਨਾਂ ਦੀ ਕਿਰਦਾਰ ਨੂੰ, ਉਹਨਾਂ ਦੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜੀ, ਅੰਮ੍ਰਿਤਪਾਲ ਬਹੁਤ ਵਧੀਆ ਕੰਮ ਕਰ ਰਹੇ ਆ ਜੀ, ਜੀ ਯੂਥ ਨੂੰ ਅੰਮ੍ਰਿਤ ਛਕਾ ਰਹੇ, ਕੋਈ ਮਾੜਾ ਕੰਮ ਨਹੀਂ ਕਰ ਰਹੇ। ਹੁਣ ਥੋੜ੍ਹੇ ਦਿਨ ਪਹਿਲਾਂ ਵੀ ਅਕਾਲ ਤਖ਼ਤ ਸਾਹਿਬ 'ਤੇ 1200 ਬੰਦੇ ਨੂੰ ਇਹਨਾਂ ਨੇ ਅੰਮ੍ਰਿਤ ਛਕਾਇਆ, ਬਹੁਤ ਵਧੀਆ ਵੇਖ ਰਹੇ ਹਾਂ ਅਸੀਂ, ਅਤੇ ਆਪਣੇ ਲੋਕਾਂ ਨੂੰ ਚੰਗੇ ਪਾਸੇ ਲਾ ਰਹੇ ਆ, ਕਿਸੇ ਮਾੜੇ ਪਾਸੇ ਨਹੀਂ ਜਾਣ ਨੂੰ ਕਹਿ ਰਹੇ, ਨਸ਼ਿਆਂ ਦੇ ਵਿਰੁੱਧ ਆ, ਜੋ ਵੀ ਕਹਿ ਰਹੇ ਆ ਭਲਾਈ ਵਾਸਤੇ ਕਰ ਰਹੇ ਆ, ਕੋਈ ਇਹ ਨਹੀਂ ਕਿ ਇਕੱਲਾ ਸਿੱਖੀ ਵਾਸਤੇ ਹੀ, ਇਕੱਲਾ ਸਾਰੇ ਧਰਮਾਂ ਦੀ ਗੱਲ ਕਰ ਰਹੇ ਆ, ਕੋਈ ਗਲਤ ਨਹੀਂ ਕਰ ਰਹੇ, ਸਾਡਾ ਤਾਂ ਵਧੀਆ ਵਿਚਾਰ ਆ ਉਹਨਾਂ ਪਰ। ਕਈ ਲੋਕ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਸਟੇਜ ਦੇ ਉੱਪਰ ਖੜ੍ਹੇ ਹੋ ਕੇ ਤੱਤੀਆਂ ਗੱਲਾਂ ਕਰਦੇ ਨੇ, ਬਿਆਨ ਜਿਹੜੇ ਦਿੰਦੇ ਨੇ ਉਹ ਅਕਸਰ ਹੀ ਉਹਨਾਂ 'ਤੇ ਗਰਮ ਹੁੰਦੇ ਨੇ, ਤੱਤੇ ਹੁੰਦੇ ਨੇ ਜੀ, ਉਹ ਤੱਤੇ ਉਹਨਾਂ ਨੂੰ ਲੱਗ ਰਹੇ ਆ ਜਿਹੜੇ ਖੁਦ ਆਪ ਗਲਤ ਆ, ਅਤੇ ਉਹਨਾਂ ਨੂੰ ਆਪਣੀਆਂ ਗਲਤੀਆਂ ਛੁਪਾਉਣ ਵਾਸਤੇ ਉਹਨਾਂ ਵਾਸਤੇ ਤੱਤੇ ਆ, ਬਾਕੀ ਮੈਨੂੰ ਨਹੀਂ ਲੱਗਦਾ ਕੋਈ ਵੀ, ਮੈਂ ਵੀ ਫੋਲੋ ਕਰਦਾ ਚੀਜ਼ ਨੂੰ, ਵੇਖੀਦਾ ਹੈ, ਵਧੀਆ ਸੁਨੇਹਾ ਦੇ ਦਿੰਦੇ ਆ ਕਿਸੇ ਨੂੰ ਅੰਮ੍ਰਿਤ ਛਕਣ ਵਾਸਤੇ, ਗੁਰੂ ਦੇ ਲਾਗੜ ਲੱਗਣ ਵਾਸਤੇ ਜੇ ਕਹਿ ਰਹੇ ਆ ਤਾਂ ਕੀ ਮਾੜਾ ਕਹਿ ਰਹੇ ਆ। ਸੋ ਅੱਜ ਜਿਹੜਾ ਅਸੀਂ ਯੂਥ ਦੇ ਨਾਲ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕਿਰਦਾਰ ਨੂੰ ਲੈ ਕੇ, ਉਹਨਾਂ ਦੀ ਸ਼ਖਸੀਅਤ ਨੂੰ ਲੈ ਕੇ, ਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਉਹਨਾਂ ਦੀ ਵਿਚਾਰਧਾਰਾ ਨੂੰ ਕਿਸ ਤਰ੍ਹਾਂ ਦੇਖਦੇ ਨੇ। ਕਈ ਨੌਜਵਾਨਾਂ ਦਾ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਾਲੇ ਸਮਾਂ ਦੇਣਾ ਚਾਹੀਦਾ, ਉਹਨਾਂ ਨੂੰ ਹਾਲੇ ਜਾਂਚਣਾ ਚਾਹੀਦਾ, ਪੜਤਾਲਣਾ ਚਾਹੀਦਾ, ਸਮਝਣਾ ਚਾਹੀਦਾ, ਪਰ ਇਹ ਗੱਲ ਵੀ ਸਾਫ਼ ਹੈ ਸਾਨੂੰ ਨਾ ਤਾਂ ਬਿਨਾਂ ਜਾਂਚੇ, ਬਿਨਾਂ ਸਮਝੇ, ਬਿਨਾਂ ਪੜਤਾਲੇ ਅਤੇ ਬਿਨਾਂ ਪਰਖੇ ਕਿਸੇ ਦਾ ਵਿਰੋਧ ਕਰਨਾ ਚਾਹੀਦਾ, ਅਤੇ ਨਾ ਹੀ ਕਿਸੇ ਦੇ ਜਿਹੜਾ ਮਗਰ ਲੱਗਣਾ ਚਾਹੀਦਾ। ਪਰ ਨੌਜਵਾਨਾਂ ਵੱਲੋਂ ਕਿਤੇ ਨਾ ਕਿਤੇ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਉਹ ਪੰਜਾਬ ਨੂੰ ਇੱਕ ਵਧੀਆ ਬਣਾਉਣ ਦੇ ਲਈ ਜਿਹੜਾ ਯਤਨ ਕਰ ਰਹੇ ਨੇ, ਲਗਾਤਾਰ ਲੱਗੇ ਹੋਏ ਨੇ, ਅਤੇ ਵਧੀਆ ਇੱਕ ਉਪਰਾਲਾ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ, ਅਤੇ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਜਿਹੜਾ ਵਿਰਸੇ ਨੂੰ ਭੁੱਲਦੇ ਜਾ ਰਹੇ ਆ, ਜਿਹੜੇ ਲੋਕ ਸਿੱਖੀ ਤੋਂ ਵਿਸਰ ਰਹੇ ਆ, ਉਹਨਾਂ ਨੂੰ ਇੱਕ ਚੰਗੀ ਜਿਹੜੀ ਸੇਧ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਰਹੇ ਨੇ। ਤੁਸੀਂ ਸਾਡੇ ਨਾਲ ਜੁੜੇ ਹੋ, ਦਾ ਸਿਟੀ ਹੈਡਲਾਈਨਸ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਤ, ਨਾਲ ਕੈਮਰਾਮੈਨ ਪ੍ਰਿੰਸ ਕੁਮਾਰ।